हेलो जी, सत श्री अकाल सारों नूं। की हाल है तुहाड़े सारिआं दे? अज है 11 अप्रैल ते कल मैडम जी दा हैगा बर्थडे। ते अज आपां आ गए हां सेंटोसा वर्ल्ड, सेंटोसा आइलैंड जिहड़ा हैगा सिंगापुर दे विच। ते देखदे हां अज दे व्लॉग दे विच तुहानूं की देखण नूं मिलदा। यार उन्हें आ गया सेंटोसा वर्ल्ड, अज सेंटोसा आइलैंड। आप पहले जा रहे हैं मैकडोनल्ड्स, क्योंकि आप सवेर का कुछ खाता नहीं है। आप पहले खावे, लेट उठे बहुत ज़्यादा है ना, 12:30 हो गए ऑलरेडी। तो इस बाद आप जाना है सी एक्वेरियम। सी एक्वेरियम राइट उत्थे है, एक्सीलेटर चढ़ गए पर आप एलीवेटर यूज करें। मैकडोनल्ड बर्गर शर्गर ले लें, मैंने चीज़ बड़े चीज़ लगी बर्गर इन्हें आलेट की कि तुम स्ट्रॉज लैन की लड़ नहीं है, क्योंकि सीधा ही इदा पीस आ गया। वेज खाना इज लाइक अ ड्रीम। चिकन खाकर ना हुई है। मैं बोलते कुछ लिटिल गर्ल क्या बनी है? ओ क्या बनी है? आप दोनों गल कर रहे थे कि बाकी कंट्रीज दे विच सफाई क्यों हाँ, इंडिया दे विच ही सफाई क्यों नहीं है? क्योंकि जिद्दां हर रिलेशनशिप दे विच 100% दोनों नूं देना पैंदा ना अपना, उदा ही सफाई दे विच सरकार ते बंदियां नूं भी 100% देना पैंदा अपना। सो अगर तुसीं एक्सपैक्ट करदे सरकार तो कि सारी सफाई सफुई सब ध्यान सरकार रखे, तो इदां नहीं होना। सानूं खुद नूं भी उन्नी ही सफाई रखनी पैनी है। जिदा आप अपने घर के सफाई रखते हैं, काम वाले का काम मेनटेन रखना, उन्होंने तो एक बार वो गंद चक लूगे, दो बार चक लूगे, तीन बार चौथी बारी वो भी बैड के थले वाड़न लग जूगे। सो यही होंगे, दोनों पास दोनों ही करना पैदा है, ता जाके सफाई जी सफाई हो रही। सो आप तो जिते भी कितने भी जाइए, इंडिया के भी कोई भी गंद कूड़ा होंगे आप कार रखीदा, फिर जिते भी डस्टबिन मिलता या घर आके वो सारे कूड़े आप सुटी दा, कद भी इदा थ्रो नहीं किया बाहर, कद भी नहीं किया। सुना दो यूनिवर्सल स्टूडियो के इदा तू मिल जूगे पैसे कटवाने वास्ते, तो तुम सीधा इतों सिंगापुर मनी कटवा सकते हो। कोई तुम डॉलर एक्सचेंज कराने का चक्कर नहीं, क्योंकि वेद किन्ने परसेंट कटदा डायरेक्ट निकल जाते। चलो हम आप जा रहे हैं अपना फिश एक्वेरियम वाल। हार्ड रॉक कैफे गए सी, आप खाधी सी आइसक्रीम ब्राउनी, दो मंगालियां सी खाधी नहीं जान दी सी किसी। तो अगर किसी ने वाटर पार्क जाना है तो एडवेंचर कोव करके एक बहुत ही एक्सीलेंट वाटर पार्क है। तो फिलहाल तो आप चलते हैं सी एक्वेरियम। यूनिवर्सल स्टूडियो भी है, मतलब मेरे ख्याल अगर तुम कर रहे हैं ना, ये पूरे पूरे दिन खाते हैं, छोटी छोटी चीज़ें तो है, ये तो चलो कोई बार इदा तो दिन भी खाएंगे, पर जिदा हम सपोज तुम जाना यूनिवर्सल स्टूडियो तो पूरा दिन खाएगा। अभी प्रिपरेशन उस तरह करके आए हो, अपना प्लान उस तरह करो कि सारा दिन लग जाएगा यूनिवर्सल स्टूडियो के पक्का है कि पूरा दिन लगेगा। सी एक्वेरियम के मैक्सीमम 2 घंटे लगे। चलो सी एक्वेरियम इत्थे दी टिकट तुसी कित्थे भी परचेज कर सकते हैं, बोथ ऑफलाइन एंड ऑनलाइन। असीं तुहानूं सुजैस करांगे कि तुसी ऑनलाइन टिकट्स बुक कर लो। पहले ही बुक करन लई तुसी कोई भी ऐप यूज कर सकते हैं, लाइक क्लॉक और हैड आउट। इत्थे दी टिकट सानूं पई 2500 रुपये फॉर अडल्ट एंड 1800 रुपये फॉर किड। Baby shark.
कम क्या देखा ਆਪਾਂ ਆ ਗਏ ਇੱਕ ਕੈਂਡੀ ਸ਼ੌਪ ਦੇ ਵਿੱਚ ਕੈਂਡੀ ਲਿਸ਼ੀਅਸ
ਇਹ ਬਿਲਕੁਲ ਸੀ ਇਕੁਆਰੀਅਮ ਦੇ ਬਾਹਰ ਹੀ ਹੈ, ਮਤਲਬ ਸੈਂਟੋਸਾ ਪਾਰਕ ਦੇ ਅੰਦਰ ਹੀ। ਸੈਨੋ ਸੈਨੋ ਇੱਥੇ ਆ ਕੇ ਬੁੰਗਲ ਵੀ ਹੈ। ਆਪਨੇ ਕੌਣ ਸੀ ਸਕਿਟਲਸ ਲੈਣੀ ਹੈ? ਜਦੋਂ ਮੈਂ ਕਿਹਾ ਮੈਨੂੰ ਛੱਡ ਕੇ ਭੱਜਦੀ ਪਈ ਹੈ ਮੈਡਮ ਜੀ, ਜਦੋਂ ਮੈਂ ਕਿਹਾ ਮੈਂ ਕਿਹਾ ਪਾਪਾ ਕੋਲ ਛੋੜ ਕੇ ਨਹੀਂ ਜਾਣਾ ਮੇਰੇ ਸਾਥ ਰਹੋ, ਕਹਿੰਦੀ ਆਪ ਮੇਰੇ ਪਿੱਛੇ ਪਿੱਛੇ ਰਹੋ। ਐਡੀ ਖਰੀ ਸੈਨੋ, ਦੋ ਪੈਣੀਆਂ ਕੰਨ 'ਤੇ। ਚਲੋ ਭਰਾਵਾ ਲੁੱਟ ਕੇ ਨਿਕਲ ਕੇ ਨਿਕਲੋ ਇੱਥੋਂ, ਨਿਕਲੋ ਫਟਾਫਟ। ਕਿੱਡੇ ਸਵੈਗ ਨਾਲ ਤੂੰ ਗੱਡੀ ਦੇਖੇ, ਬਹੁਤ ਸਵੈਗ ਨਾਲ ਤੂੰ ਡਈ ਹੈ। ਲਓ ਜੀ, ਇਸ ਟਾਈਮ ਆਪਾਂ ਕੋਈ ਜਗ੍ਹਾ ਲੱਭ ਰਹੇ ਹਾਂ ਖਾਣ ਲਈ, ਲੰਚ ਕਰਕੇ ਫਿਰ ਤੋਂ ਨਿਕਲਾਂਗੇ। ਦੈਨ ਵੀ ਵਿਲ ਗੋ ਟੂ ਆਰਟ ਮਿਊਜ਼ੀਅਮ ਸਿੰਗਾਪੁਰ ਫਲਾਈ। ਮਿੱਠੇ ਚੌਲਾਂ 'ਚ ਮਾੜੀ ਜਿਹੀ ਮਿਰਚ ਪਾ ਦਿੱਤੀ, ਟੇਸਟ ਨਹੀਂ ਸਮਝ ਆ ਰਿਹਾ। ਨਾਓ ਵੀ ਆਰ ਗੋਇੰਗ ਟੂ ਆਰਟ ਸਾਇੰਸ ਮਿਊਜ਼ੀਅਮ, ਅਤੇ ਸਾਨੂੰ ਮਰੀਨਾ ਬੇ ਸੈਂਡਸ ਦੇ ਕੋਲ ਛੱਡੋ ਵੀ, ਉੱਥੋਂ ਦੀ ਫਿਰ ਵੋਕ ਕਰਕੇ ਜਾਣਾ ਪੈਣਾ। ਪਹੁੰਚ ਗਏ ਹਾਂ ਮਰੀਨਾ ਸੈਂਡ ਬੇ, ਮਰੀਨਾ ਬੇ ਸੈਂਡ, ਮਰੀਨਾ ਬੈਂਡ ਬੈਂਡ ਤੇ ਨਹੀਂ, ਮਰੀਨਾ ਬੇ ਸੈਂਡ ਤੇ ਇੱਥੇ ਹੈਗਾ ਆ ਆਰਟ ਮਿਊਜ਼ੀਅਮ। ਇੱਥੇ ਹਾਂ, ਉਹ ਜਿਹੜਾ ਜਿਹੜਾ ਮੈਂ ਤੁਹਾਨੂੰ ਦੱਸਾਂ, ਜਿਹੜਾ ਤੁਸੀਂ ਕਿਸ਼ਤੀ ਵਾਲਾ ਹੋਟਲ ਦੇਖਿਆ, ਕਿਸ਼ਤੀ ਦੇ ਹੋਟਲ ਦੇ ਨਾਲ ਇੱਕ ਮਜ਼ਾ ਜਿਹਾ ਬਣਿਆ, ਉਹ ਪੰਜਾਬ ਆਰਟ ਮਿਊਜ਼ੀਅਮ ਹੈ। ਆਰਟ ਸਾਇੰਸ ਮਿਊਜ਼ੀਅਮ ਇੱਕ ਬਹੁਤ ਹੀ ਆਈਕੋਨਿਕ ਬਿਲਡਿੰਗ ਹੈ ਸਿੰਗਾਪੁਰ ਦੀ। ਇਹ ਮਰੀਨਾ ਬੇ ਸੈਂਡਸ ਦੇ ਮਾਲ ਦੇ ਬਿਲਕੁਲ ਐਡਜਸੈਂਟ ਹੀ ਆ। ਇੱਥੇ ਦੀ ਟਿਕਟ ਤੁਸੀਂ ਆਫਲਾਈਨ ਉੱਥੇ ਜਾ ਕੇ ਵੀ ਲੈ ਸਕਦੇ ਹਾਂ ਅਤੇ ਆਨਲਾਈਨ ਵੀ ਲੈ ਸਕਦੇ ਹਾਂ। ਆਨਲਾਈਨ ਟਿਕਟਸ ਲੈਣ ਲਈ ਤੁਸੀਂ ਕਲੋਕ ਔਰ ਹੈਡ ਆਊਟ ਦਾ ਯੂਜ਼ ਕਰ ਸਕਦੇ ਹਾਂ। ਇਹ ਓਪਨ ਡੇ ਟਿਕਟ ਹੁੰਦੀ ਆ ਅਤੇ ਉਸੇ ਟਾਈਮ ਕਨਫਰਮ ਹੋ ਜਾਂਦੀ ਆ। ਇੱਥੇ ਦੀ ਟਿਕਟ ਸਾਨੂੰ 1500 ਰੁਪਏ ਫੋਰ ਅਡਲਟ ਅਤੇ 1200 ਰੁਪਏ ਫੋਰ ਚਾਈਲਡ ਪਈ। ਬੰਦਾ ਜਿੱਦਾਂ ਫੋਟੋਸ ਦੇਖ ਕੇ ਸੋਚਦਾ ਨਾ, ਇੱਦਾਂ ਇੰਜੋਏ ਕਰਾਂਗੇ ਉੱਦਾਂ ਇੰਜੋਏ ਕਰਾਂਗੇ, ਇੱਦਾਂ ਹੋ ਨਹੀਂ ਪਾਉਂਦਾ ਬੱਚਿਆਂ ਦੇ ਨਾਲ। ਦਿਸ ਇਜ਼ ਨਾਟ ਪੋਸੀਬਲ। ਸੈਨੂਰ ਕਲਰ ਕਰਨ ਲੱਗੀ ਕਲਰਿੰਗ, ਪਰ ਇੱਥੇ ਉੱਡੀ ਫਿਰਦੀ ਸੈਨੂਰ। ਮੈਡਮ ਜੀ, ਕੁੜੀ ਤੁਹਾਡੀ ਉੱਡੀ ਫਿਰਦੀ, ਕੀ ਗੱਲ? ਸੈਨੂੰ ਕਲਰਿੰਗ ਕਰਨ ਲੱਗੀ ਆਪਾਂ ਇਸ ਟਾਈਮ ਆਰਟਸ ਐਂਡ ਸਾਇੰਸ ਮਿਊਜ਼ੀਅਮ 'ਚ। ਸੈਨੂੰ ਬਣਾਏਗਾ ਕੀ ਬਣਾਏਗਾ? ਸੈਨੂੰ ਸੈਨੂੰ ਬਣਾਏਗਾ ਫੇਸ। ਭਰਾਵਾ ਕਲਾਕ੍ਰਿਤੀ ਦਾ ਰਵਨੀਤ ਕੌਰ ਕਰਨ ਡਈ ਹੈ, ਮਤਲਬ ਦਿਲ ਦਿਲ ਜਿਹੇ ਬਣਾ ਡਈ ਤਗੜੇ। ਦੇਖੋ ਜੀ, ਸੈਨੂਰ ਨੇ ਆਹ ਬਣਾਇਆ ਆ, ਸੈਨੂਰ ਦੀ ਮੰਮਾ ਨੇ ਕੀ ਬਣਾਇਆ ਆਹ ਬਣਾਇਆ। ਇਹ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਅਤੇ ਫਿਰ ਇਹ ਵੀ ਉਹਦੇ 'ਚ ਆਏਗਾ। ਇਸ
ਸਾਰਿਆਂ ਨੇ ਬਣਾਏ ਹੋਏ ਆ ਜਿੰਨੇ ਵੀ ਇੱਥੇ ਆਏ ਆ ਨਾ ਅਤੇ ਇੱਦਾਂ ਦੇ ਵਿੱਚ ਚੱਲ ਜਾਂਦੇ ਆ ਉਹ ਸਕੈਨ ਕਰਕੇ ਅਤੇ ਉਹਦੇ ਵਿੱਚ ਆ ਜਾਂਦੇ ਆ ਸੈਨੂਰ ਦਾ ਆਪਾਂ ਸਕੈਨ ਕਰਤਾ ਹੁਣ ਦੇਖਦੇ ਹਾਂ ਸੈਨੂਰ ਦਾ ਕਿੱਥੇ ਗਿਆ ਦੇਖਦੇ ਹਾਂ ਆਉਂਦੀ ਕਿ ਨਹੀਂ ਕਿਉਂਕਿ ਸੈਨੂਰ ਨੇ ਆਊਟਲਾਈਨ 'ਤੇ ਬਾਰ ਬਾਰ ਕਲਰ ਕੀਤਾ ਹੋਇਆ देखो मम्मा ने आपके लिए टोटोस जो बनाया था कहाँ गया अरे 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 सैरेडा मोटा सैरेडा ये देखो जो मम्मा ने बनाया था आपके लिए ਨੂਰ ਤੇ ਮੈਂ ਜਿਹੜੀ ਫਿਸ਼ ਬਣਾਈ ਸੀ ਆ ਰਹੀ ਕਿਤੇ ਗਈ ਆਪਾਂ ਥੋੜ੍ਹੀ ਜਿਹੀ ਦੇਖੀ ਬਸ ਸੈਨੂਰ ਦੀ ਫਿਸ਼ ਮੁੜ ਕੇ ਗਵਾ ਸੀਗੀ ਪਤਾ ਨਹੀਂ ਇੱਥੇ ਗਈ ਸਾਨੂੰ ਇੱਧਰ ਉਹ ਪਾਪਾ ਪਾਸ ਆ ਜਾਓ ਪਾਪਾ ਨੇ ਸਾਨੂੰ ਇਕੱਠੇ ਬਣਾਈ ਲਓ ਜੀ ਸਾਨੂੰ ਨੇ ਸਾਨੂੰ ਦੇ ਪਾਪਾ ਇਕੱਠੇ ਬਣਾਉਣਗੇ ਇਹ ਵਾਲਾ ਪਲੇਨ ਇੱਕ ਹਣਾ ਚਲ ਇਹ ਲੱਗੇ ਹੋਏ ਦੋਨੋਂ ਜਣੇ ਬਣਾਉਣ ਵਾਸਤੇ ਮੈਂ ਬਣਾ ਲਿਆ ਆਲਮੋਸਟ ਆ ਦੇਖੋ ਸਾਨੂੰ ਰੇ ਬਲਾਈਂਡ ਸਾਨੂੰ ਦਾ ਦੇਖੋ ਮੇਰਾ ਦੇਖੋ ਕਲਰ ਖੋਲ ਗਿਆ ਵੀ ਮਿੱਤਰਾਂ ਨੇ ਬਣਾਤੀ ਹੈ ਸਹਿਨੂਰ ਏਅਰਲਾਈਨਸ ਹੁਣ ਇਹਨੂੰ ਲੈ ਕੇ ਜਾਵਾਂਗੇ ਆਪਾਂ ਉਹ ਤੇ ਇਹ ਡਰਾਈਵ ਬੜੀ ਖਤਰਨਾਕ ਕਰਦੀ ਹੈ ਦੇਖੋ ਮੋਟਾ ਚੋਪਰ ਬਣਾਇਆ ਹੈ ਚਲੋ ਇਹ ਲੈ ਕੇ ਜਾਣੇ ਆਪਾਂ ਸਕੈਨ ਕਰਦੇ ਹਾਂ ਯੂ ਵਾਂਟ ਟੂ ਥਿੰਕ ਆਊਟ ਡਰਾਈਂਗ ਇਟ ਵਿਦ ਯੂ ਯੈਸ ਓਕੇ ਉਹ ਸਹਿਨੂਰ ਏਅਰਲਾਈਨ ਲੱਗ ਗਈ ਉੱਤੇ ਉਹ ਜਾਂਦਾ ਜਹਾਜ਼ ਸਹਿਨੂਰ ਦੇਖੋ ਥੈਂਕ ਯੂ ਤੇ ਮੈਂ ਲਿਖਤਾ ਭਾਟੀਆ ਏਅਰਲਾਈਨ आपका है आपने आपने मैम को दिया था स्कैन करने के लिए पड़ी नहीं मेरी भाटिया है मोटा जा रहा हूँ देखो देखो भाटिया ਇਹ ਤੁਸੀਂ ਦੇਖਿਆ ਆਰਟ ਮਿਊਜ਼ੀਅਮ ਅਤੇ ਹੁਣ ਆਪਾਂ ਮਿਊਜ਼ੀਅਮ ਦੇਖ ਕੇ ਆ ਗਏ ਹਾਂ ਬਾਹਰ ਅਤੇ ਸੋਚ ਰਹੇ ਹਾਂ ਵੀ ਓਲੇਵਰ ਰਿਵਰ ਕਰੂਜ਼ ਦੇ ਰਿਹਾ ਫਲਾਇਰ ਚੱਲ ਜੀਏ ਦੇਖਿਆ ਰਿਵਰ ਕਰੂਜ਼ ਦੇ ਰਿਹਾ ਅਤੇ ਆਪਾਂ ਜਸਟ ਗੱਲ ਹੀ ਕਰ ਰਹੇ ਸੀਗੇ ਕਿ ਫਿਰ ਇਹਨਾਂ ਨੇ ਦੇਖਿਆ ਬੋਰਡ ਜਿਹਦੇ 'ਤੇ ਲਿਖਿਆ ਸੀਗਾ ਕਿ ਤੁਸੀਂ ਰਿਵਰ ਦੇ ਵਿੱਚ ਰਾਈਡ ਲੈ ਸਕਦੇ ਹਾਂ ਅਤੇ ਫਟਾਫਟ ਆਪਾਂ ਟਿਕਟ ਲਈ ਆ 6 ਵਜੇ ਦਾ ਹੀ ਸੀਗਾ 5-3 ਮਿੰਟ ਰਹਿ ਗਏ ਅਤੇ ਆਪਾਂ ਹੁਣ ਇੱਥੇ ਰਾਈਡ ਲੈਣ ਜਾ ਰਹੇ ਹਾਂ ਅਤੇ ਸਟਰੋਲਰਸ ਵੀ ਕਹਿੰਦੇ ਉਹਦੇ 'ਚ ਰੱਖ ਸਕਦੇ ਹਾਂ ਅਗਰ ਤੁਸੀਂ ਬੱਚਿਆਂ ਦੇ ਨਾਲ ਹੈਗੇ ਆ ਬੋਟ ਦੇ ਵਿੱਚ ਹੀ ਅਤੇ 40 ਮਿੰਟਸ ਦੀ ਰਾਈਡ ਹੁੰਦੀ ਆ ਆਰਾਮ ਨਾਲ ਚਿੱਲ ਮਾਰੋ ਘੁੰਮੋ ਫਿਰੋ ਇਹਦੇ 'ਚ ਅਤੇ ਰਿਲੈਕਸ ਹੋਵੋ ਬੈਠੋ ਥੋੜ੍ਹੀ ਦੇਰ ਅਤੇ
ਬੱਚਿਆਂ ਦੇ ਨਾਲ ਤੁਸੀਂ ਇਹ ਵੀ ਲੈ ਸਕਦੇ ਆ। आर्ट म्यूजियम तो बिल्कुल जिद्दी अगर जाऊंगे निकल के जिद्दी आऊंगे नाले सामने ही अप्रोक्सीमेटली कोई $25 की एक बंदे की टिकट है यदि बच्चे की भी $25 की है $75 देता रहा पर वर्थ आ मतलब घूम थैंक यू इनदर ब्रिज जिसका नाम है हेलिक्स ब्रिज ये दुनिया का सबसे लंबा फ्लाइर ये दुनिया का सबसे लंबा पेडेस्ट्रियन ब्रिज ओवर रिवर लो जी वॉक करके आप आ गए कितने आ गए ठीक है सिंगापुर फ्लायर आ गए आप मैडम जी मत वजी पई है बूटा करके वैसे मैं आप जो हमेशा जो बूट कैरी करते हैं ना आप बूट कैरी करते हैं कि भाई बूट कैरी हो जो पाए हो हमेशा ट्रिप तक जाने चाहिए पर मैडम जी ने नमें ले सके मतलब ये नहीं कि वैसे बट मजबूरी नहीं नवे ले ले ही क्योंकि जड़े देखो है ही वो भुल गई घर फिर सू एमरजेंसी जड़े वो लेने पे सके एक्चुअली पता की आ इदा की जगह पर आप आए हुए हैं तो वॉक तो करना हूँ नैसेसरी है वॉक तो करना पैना ही है तुम इसलिए जो मर्जी करो अगर तुम इंटरनेशनल टूर पर जा रहे हैं अपने वॉकिंग वाले नॉर्मल शूज जो पा के देख चुके हैं जिससे तुम एक्सपीरियंस है वो वाले पाए दूजे ना लैके जाए ये तो तुम भी आप भी औखे हो गए तो जोड़ा तेजे बंदा है वह भी औखा होगा कि तुम देख के भी हाँ यार ये औखी है फिर समझ गए चल हूँ आप आ गए सिंगापुर फ्लायर दिस इज सिंगापुर फ्लायर लैट्स गो लो जी देखो लो जी ये है सिंगापुर फ्लायर मजा आ रहा आपको हाँ पिछली बार आप सवेरे देखे है या, या। ये जेनो हम किस में आ गए और देखो Now it's clear to me we miscommunicated You equivocated You've already moved on, I'm alone and so damn jaded And I hate it Cause all I needed was a simple yes or no How would I know? All you gave me, maybe, baby, how'd I know? If you never showed इतने दो टाइम लैप्स लगे हुए एक आप बनाया है जब इंस्टाग्राम पे एक यूट्यूब भी चल रहा है और चेक करो कैंडल ना सिंगापुर फ्लैट यस
चलो मजा आया, सानू मजा आया। अरे यार बड़े गंदे दोनों चने। हम आप जावांगे डिनर करन, डिनर करन जावांगे। अपन डिनर करन जावांगे एक बहुत ज्यादा एपिक लोकेशन देखी अपा, ਜਿਹੜਾ ਰਿਵਰ ਫਰੰਟ ਵਾਲਾ ਆਪਾਂ ਲਿਆ ਸੀ ਨਾ, ਉਹ ਰਿਵਰ ਰਿਵਰ ਕ੍ਰੂਜ਼ ਆਪਾਂ ਲਈ ਸੀ, ਉਹਦਾ ਉਹਦਾ ਫਾਇਦਾ ਇੱਕ ਹੋ ਗਿਆ, ਉਹਦਾ ਇੱਕ ਫਾਇਦਾ ਇਹ ਹੋਇਆ ਸਾਨੂੰ ਲੋਕੇਸ਼ਨ ਕਾਫੀ, ਸਾਨੂੰ ਲੋਕੇਸ਼ਨ ਦਾ ਪਤਾ ਲੱਗ ਗਿਆ ਇੱਕ ਕਿ ਉੱਥੇ ਇੰਡੀਅਨ ਰੈਸਟੋਰੈਂਟ ਆ ਤੇ ਉਹ ਰਿਵਰ ਰਿਵਰ ਸਾਈਡ ਵਿਊ ਆ ਤੇ ਐਡਾ ਦਾ ਘੈਂਟ ਆ। ਆਪਾਂ ਤੁਹਾਨੂੰ ਜ਼ਰੂਰ ਰეკਮੈਂਡ ਕਰਾਂਗੇ ਰਿਵਰ ਦੇ ਆਸ-ਪਾਸ ਜਾਓ ਤੇ ਆਪਾਂ ਜਾਵਾਂਗੇ। ਜਾਣਾ ਤੁਰ ਕੇ ਆ ਕਿ ਕਿੱਦਾਂ ਜਾਂਦੇ ਆ? ਤੁਰ ਕੇ ਚਲ ਜਾਂਦੇ ਆ। ਤੁਰ ਕੇ ਨਹੀਂ, ਮੈਂ ਜ਼ਿਆਦਾ ਦੂਰ ਨਹੀਂ ਹੈਗਾ ਇੱਥੋਂ ਦੀ, ਹੈਗਾ ਮੇਰੇ ਘਰ ਇਹਦੀ ਬੱਸ ਹੋਈ ਚੜ੍ਹਨੀ ਮੈਨੂੰ ਆ ਲੱਗ ਰਿਹਾ। ਆਪਾਂ ਕਿੰਨੀ ਲੰਬੀ ਵਾਕ ਕਰਕੇ ਆਏ ਆ ਇਸ ਟਾਈਮ। ਮੈਡਮ ਜੀ ਦੇ ਪੈਰ ਦੁਖ ਰਹੇ, ਮੈਂ ਕਿਹਾ ਚਲ ਥੋੜਾ ਆਰਾਮ ਕਰ ਲਾ। ਤੇ ਆਰਾਮ ਕਰਨ ਲਈ ਜਗ੍ਹਾ ਦੇਖੋ ਆਪਾਂ ਕੀ ਲੱਭੀ ਆ। ਇਹ ਇੱਕ ਓਪਨ ਥੀਏਟਰ ਹੈ ਜਿੱਥੇ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਰਹਿੰਦੀਆਂ ਆ, ਅਤੇ ਬਿਲਕੁਲ ਮਤਲਬ ਆਈਕੋਨਿਕ ਬਿਲਡਿੰਗ ਦੇ ਕੋਲ ਹੈ, ਅਤੇ ਐਸਪਲੈਂਡੇ ਮੋਲ ਸਾਡੇ ਬਿਲਕੁਲ ਪਿੱਛੇ ਹੈ। ਤਾਂ ਪਿੱਛੇ ਤੁਸੀਂ ਦੇਖ ਰਹੇ ਹੋ ਜਿਹੜਾ ਉਹਦਾ ਸਕਾਈ ਲਾਈਨ ਆ, ਅਤੇ ਬਹੁਤ ਆਈਕੋਨਿਕ ਲੋਕੇਸ਼ਨ 'ਤੇ ਹੈ ਇਹ। ਆ ਗਏ ਅਸੀਂ, ਫਰੀ ਹੋ ਚੁੱਕੇ ਹਾਂ, ਹੁਣ ਆਪਾਂ ਵਾਕ ਕਰ ਰਹੇ ਹਾਂ ਲਗਾਤਾਰ। ਜਿੱਦਾਂ ਤੁਹਾਨੂੰ ਦੱਸਿਆ ਕਿ ਆਪਾਂ ਇੰਡੀਅਨ ਰੈਸਟੋਰੈਂਟ ਵੱਲੋਂ ਜਾ ਰਹੇ ਹਾਂ, ਇੰਡੀਅਨ ਰੈਸਟੋਰੈਂਟ ਆਪਾਂ ਲੱਭ ਲਿਆ, ਆਪਾਂ ਹੁਣ ਲਗਾਤਾਰ ਵਾਕ ਕਰ ਰਹੇ ਹਾਂ। ਮੈਡਮ ਜੀ ਬਹੁਤ ਮੱਤ ਵਜੀ ਹੋਈ ਆ ਉਹਦੇ ਸੈਂਡਰ ਪਿੱਛੇ, ਕਹਿਣ ਲੱਗ ਪਈ ਕਹਿੰਦੀ ਮੈਂ ਨੀਂਦ ਆਈ ਹੋਈ, ਪਰ ਆਪਾਂ ਨੀਂਦ ਭਟਕਾ ਲਈ, ਇਹਨੂੰ ਪੋਪਕੋਰਨ ਲੈ ਕੇ ਦੇ ਦਿੱਤੇ ਆ ਫਿਲਹਾਲ, ਅਤੇ ਆਪਾਂ ਹੁਣ ਜਾ ਰਹੇ ਉੱਧਰ ਨੂੰ, ਅਤੇ ਦਿਖਾਉਂਦੇ ਹਾਂ ਵੀ ਤੁਹਾਨੂੰ ਨਾਲ ਨਾਲ ਵਿਊ, ਕਿਉਂਕਿ ਜਿਹੜਾ ਵਾਕ ਏਰੀਆ ਨਾ ਬਹੁਤ ਵਧੀਆ। ਅਤੇ ਦੇਖੋ ਦੇਖੋ ਕਿੰਨੀ ਸੋਹਣੀ ਸਟਰੀਟ ਹੈ ਵਾਕ ਕਰਨ। ਇੱਦਾਂ ਦਾ ਮਾਹੌਲ ਯਾਰ ਇੰਡੀਆ ਵੀ ਬਣ ਸਕਦਾ ਆ, ਪਰ ਜਿਹੜੀ ਆਪਾਂ ਸਵੇਰੇ ਵੀ ਗੱਲ ਕਰ ਰਹੇ ਸੀ 100% ਦੇਣਾ ਪੈਂਦਾ ਦੋਨੋਂ ਪਾਸੇ। ਇਹ ਬ੍ਰਿਜ ਆਪਾਂ ਬੇਸਿਕਲੀ ਕ੍ਰੋਸ ਕਰ ਲਿਆ, ਅਤੇ ਆਪਾਂ ਉੱਧਰ ਵੱਲ ਜਾਣਾ। ਪਿਛਲੇ ਵਾਰੀ ਜਦੋਂ ਆਪਾਂ ਸਿੰਗਾਪੁਰ ਆਏ ਸੀ ਨਾ, ਆਪਾਂ ਯਾਰ ਮੈਂ ਤੁਹਾਨੂੰ ਪੰਜਾਬੀ ਦੱਸੂੰਗਾ, ਅਸੀਂ ਫੁੱਦੂ ਬਣ ਗਏ। ਕਿਉਂ ਭਲਾ, ਕਦੀ ਵੀ ਆਓ ਅਤੇ ਪੈਕੇਜ ਲੈ ਕੇ ਨਾ ਆਓ। ਜਿਹੜੇ ਬੰਦੇ ਪੈਕੇਜ ਲੈ ਕੇ ਆਉਂਦੇ ਨੇ ਉਹ ਖੁਦ ਹੀ ਬਣਦੇ ਹੁੰਦੇ, ਕਿਉਂਕਿ ਉਹਨਾਂ ਨੂੰ ਕੋਈ ਦਿਖਾਉਂਦੇ ਵੀ ਹੈ ਨਹੀਂ ਲੋਕ, ਅਤੇ ਜਿੰਨਾ ਕੁ ਦੇਖਣਾ ਉਨਾ ਕੁ ਦੇਖਣਾ, ਉਸ ਤੋਂ ਬਾਅਦ ਦੇਖਣਾ ਜੀ। ਅਤੇ ਹੁਣ ਉਹ ਦੇਖੋ ਕਿੱਡਾ ਘੈਂਟ ਆ, ਮੈਂ ਉਹ ਰਿਵਰ ਕਰੂਜ਼ ਉੱਪਰ ਰਿਹਾ ਸੀ। ਸ਼ਾਮੀ ਵਾਲਾ ਜ਼ਿਆਦਾ ਭੀੜ ਆ ਹੈ ਨਾ, ਇਹ ਅਗਰ ਜਿੰਨੇ ਵੀ ਲੈਣਾ ਨਾ, ਇਹ 40 ਮਿੰਟ ਦਾ ਹੁੰਦਾ ਆ, ਅਤੇ ਕੁਛ $25 ਕੋਰਸ ਕਰਦਾ ਆ। ਯੂਰੋਪ ਲੱਗਣ ਡਿਆ ਇੱਥੇ ਆ ਕੇ, ਤਾਂ ਹੀ ਫੀਲ ਆਈ ਹੈ। ਆਪਾਂ ਗਏ ਬੇਸ਼ੱਕ ਨਹੀਂ ਆ, ਜੋ ਆਪਾਂ ਦੇਖਿਆ ਸੁਣਿਆ ਗਾਇਆ ਦੇਖਿਓ, ਜ਼ਿਆਦਾ ਅੱਗੇ ਨਾ ਲੰਘ ਜਾਈਏ। ਲਓ ਜੀ ਆਪਾਂ ਆ ਗਿਆ ਦਾ ਇੰਡੀਅਨ ਹਾਊਸ ਫੋਰ ਇੰਡੀਅਨ ਫੂਡ। ਤੁਹਾਨੂੰ ਪਿੱਛੇ ਦੇਖ ਰਿਹਾ ਹੋਣਾ ਸਿੰਗਾਪੁਰ ਫਲਾਇਰ, ਉੱਥੋਂ ਦੀ ਆਪਾਂ ਤੁਰ ਕੇ ਆਏ ਆ ਇੱਥੇ ਤੱਕ, ਇੱਥੇ ਤੱਕ ਤੁਰ ਕੇ ਆਏ ਆ। ਸਾਡੇ ਜਜ਼ਬੇ ਦੀ ਦਾਤ ਜ਼ਰੂਰ ਦਿਓ, ਇੰਨਾ ਤਰੀਕਾ ਤਾਂ ਕੋਈ ਸਾਨੂੰ ਕਰਦੇ ਇੰਡੀਆ 'ਚ ਤੁਰਨਾ ਨਾ ਭਾਈ। ਖਾਣਾ ਆ ਚੁੱਕਿਆ, ਟੇਸਟ ਕਰਕੇ ਦੱਸਦੇ ਹਾਂ ਹੁਣ। ਆਪਾਂ ਆਰਡਰ ਕੀਤਾ ਸੀ ਪਾਸਤਾ, ਦਾਲ ਐਂਡ ਚਿਕਨ। ਪਾਸਤਾ ਵੀ ਸਵਾਦ ਆ, ਦਾਲ ਵੀ ਸਵਾਦ ਆ, ਅਤੇ ਚਿਕਨ ਕਿਹੜਾ, ਚਲੋ ਖਾ ਸਕ, ਤੁਸੀਂ ਵੀ ਆ ਸਕਦੇ ਇੰਡੀਅਨ ਹਾਊਸ। ਦੇਖੋ ਸਾਰੀ ਦਾਲ ਮੁਕਾਤੀ, ਸਾਰੀ ਕੱਲੀ ਨੇ, ਸਾਰੀ ਦਾਲ ਮੁਕਾਤੀ ਕੱਲੀ ਨੇ, ਮਸਾ ਮੇਰੀ ਕਹਿ ਲਓ। ਇਧਰ ਆ ਕੇ ਰੋਟੀ ਖਾਓ। ਦੇਖੋ ਜੀ ਸਿੰਗਾਪੁਰ ਦਾ ਪਾਰਲੀਮੈਂਟ ਹਾਊਸ, ਆਰਾਮ ਨਾਲ ਆਪਾਂ ਇਹਦੇ ਅੱਗੇ ਨਿਕਲ ਕੇ ਆਏ, ਕੋਈ ਸਿਕਿਉਰਿਟੀ ਨਹੀਂ, ਕੋਈ ਕੁਛ ਨਹੀਂ, ਆਰਾਮ ਨਾਲ, ਕੋਈ ਚਿਲ ਮੋਡ ਬਿਲਕੁਲ। ਅਤੇ ਆਪਾਂ ਹੁਣ ਇੱਥੇ ਵੇਟ ਕਰ ਰਹੇ ਹਾਂ, ਟੈਕਸੀ ਬੁੱਕ ਕਰਾ ਰਹੇ ਹਾਂ। ਮੈਂ ਤਾਂ ਕਿਹਾ ਥੋੜ੍ਹਾ ਹੋਰ ਤੁਰ ਲਓ, ਕੋਈ ਚੱਕਰ ਨਹੀਂ ਜਿੱਥੇ ਇੰਨਾ ਤੁਰੇ। ਸੋ ਵੀ ਆਰ ਗੋਇੰਗ ਬੈਕ ਟੂ ਆਰ ਹੋਟੇਲ, ਥੱਕ ਹਾਰ ਕੇ
फाइनली वी गॉट द टैक्सी। पहला गलत पास से चले गए। थैंक यू। ये क्या गिफ्ट? थैंक यू। सनु आ जाओ, देखो दादू दादी भी आ गए हैं।